ਚਾਰ ਚੰਗੀਆਂ ਆਦਤਾਂ ਜੋ ਤੁਹਾਡੀ ਜ਼ਿੰਦਗੀ ਬਦਲ ਦੇਣਗੀਆਂ। ਪਹਿਲੀ ਚੰਗੀ ਆਦਤ ਅੰਮ੍ਰਿਤ ਵੇਲਾ। ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ। ਜੇ ਤੁਸੀਂ ਅੰਮ੍ਰਿਤ ਵੇਲਾ ਸਾਂਭ ਲਿਆ, ਤੁਸੀਂ ਬਹੁਤ ਚੀਜ਼ਾਂ ਸਾਂਭ ਲਈਆਂ। ਦੂਜੀ ਆਦਤ ਗ੍ਰੈਟੀਟਿਊਡ ਜਾਂ ਸ਼ੁਕਰਾਨਾ। ਜਿਹੜੀ ਚੀਜ਼ ਤੁਹਾਡੇ ਕੋਲ ਹੈ ਨਹੀਂ ਉਹਦੇ ਬਾਰੇ ਜ਼ਿਆਦਾ ਸੋਚਣ ਨਾਲੋਂ ਜਾਂ ਦੁਖੀ ਹੋਣ ਨਾਲੋਂ ਜਿਹੜੀ ਚੀਜ਼ ਤੁਹਾਡੇ ਕੋਲ ਹੈਗੀ ਆ ਉਹਦਾ ਸ਼ੁਕਰਾਨਾ ਜ਼ਰੂਰ ਕਰਨਾ ਚਾਹੀਦਾ। ਤੀਜੀ ਚੰਗੀ ਆਦਤ ਤੁਹਾਡੀ ਫਰੈਂਡਸ਼ਿਪ, ਤੁਹਾਡਾ ਸਰਕਲ ਤੇ ਤੁਹਾਡੀ ਸੰਗਤ। ਚੰਗੀ ਸੰਗਤ ਉਨੀ ਹੀ ਜ਼ਿਆਦਾ ਜ਼ਰੂਰੀ ਹੈ ਜਿਵੇਂ ਚੰਗੀ ਸਿਹਤ ਤੇ ਚੰਗਾ ਖਾਣਾ। ਤੇ ਨੰਬਰ 4 ਚੰਗੀਆਂ ਆਦਤਾਂ।